ਲੱਗੇ ਨੇ ਬਾਹਰ ਵੱਲ ਤੇ ਇਸ ਦਾ ਨਾਮ ਹੈ ਫਲੈਸਬੀ। ਇਹ ਡਿਜ਼ਾਈਨ ਕਨਸੈਪਟ ਹੈ ਕਾਰਾਂ ਦਾ ਸਮਾਨ ਬਣਾਉਣ ਵਾਲੀ ਕੰਪਨੀ ਟੋਇਟਾ ਗੋਸੀ ਦਾ ਅਤੇ ਕੰਪਨੀ ਇਸ ਨੂੰ ਟੋਕੀਓ ਮੋਟਰ ਸ਼ੋਅ ਤੇ ਪ੍ਰਦਰਸ਼ਿਤ ਕਰ ਚੁੱਕੀ ਹੈ। ਐਲਈਡੀ ਲਾਈਟਾਂ ਬੜੀਆਂ ਆਕਰਸ਼ਕ ਕਿਸਮ ਦੀਆਂ ਹਨ, ਪਰ ਲਾਈਟਾਂ ਸਿਰਫ ਸ਼ਕਲਾਂ ਹੀ ਨਹੀਂ ਬਣਾਉਂਦੀਆਂ, ਇਹ ਯਾਤਰੀਆਂ ਤੇ ਕੋਲੋਂ ਲੰਘ ਰਹੇ ਲੋਕਾਂ ਨਾਲ ਗੱਲਾਂ ਬਾਤਾਂ ਵੀ ਕਰਦੀਆਂ ਨੇ। ਕਾਰ ਦੀ ਟੱਕਰ ਹੋਣ ਤੇ ਬਾਹਰੀ ਏਅਰਬੈਗ ਇਸ ਨੂੰ ਨੁਕਸਾਨ ਹੋਣ ਤੋਂ ਬਚਾਉਂਦੇ ਨੇ ਅਤੇ ਕਾਰ ਵਿੱਚ ਪਏ ਚਿੱਪ ਨੂੰ ਤੁਰੰਤ ਠੀਕ ਕਰਦੇ ਨੇ। ਕਾਰ ਦੇ ਬਾਹਰ ਦਾ ਹਿੱਸਾ ਆਕਾਰ ਬਦਲਣ ਵਾਲੀ ਵਿਸ਼ੇਸ਼ ਕਿਸਮ ਦੀ ਰਬੜ ਦਾ ਬਣਿਆ। ਤੇਜ਼ ਰਫ਼ਤਾਰ ਵਿੱਚ ਚੱਲਣ ਤੇ ਹਵਾ ਦੇ ਵੇਗ ਕਾਰਨ ਕਾਰ ਦਾ ਆਕਾਰ ਬਦਲ ਜਾਂਦਾ ਹੈ। ਜ਼ਿਆਦਾਤਰ ਕਨਸੈਪਟ ਕਾਰਾਂ ਉਤਪਾਦਨ ਤੱਕ ਨਹੀਂ ਪਹੁੰਚਦੀਆਂ, ਪਰ ਟੋਇਟਾ ਵੱਲੋਂ ਇਸ ਨੂੰ 2030 ਤੱਕ ਸੜਕਾਂ ਤੇ ਉਤਾਰਨ ਦੀ ਉਮੀਦ ਜਤਾਈ ਜਾ ਰਹੀ ਹੈ। ਫਲੈਸਬੀ ਇੱਕ ਗੱਲ ਜ਼ਰੂਰ ਸਾਬਿਤ ਕਰਦੀ ਹੈ ਕਿ ਸੜਕ ਸੁਰੱਖਿਆ ਦੇ ਮਾਮਲੇ ਵਿੱਚ ਹਾਲੇ ਹੋਰ ਬਹੁਤ ਕੁਝ ਕੀਤਾ ਜਾ ਸਕਦਾ ਹੈ।